इस तरह मनगर दगर करके असी अज की जी नौवीं पौड़ी है वो आप विचार कर रहे हैं जी। पहला असी शब्द भी किमें प्रोनाउंस करना किमें बोलना है औखे लफ्जा के की अर्थ ने, उस तो बाद फिर असी शब्द ही अर्थ की ने, तो फिर साढ़े जीवन के अर्थ ने भी महाराज सानू की उपदेश देना चाहते हैं जी। आओ जी पौड़ी नौवीं है जी। आवो संत प्यारे हो अकथ की करें कहानी, करें कहानी अकथ केरी कित द्वार पाइए तन मन तन सब सौंप गुर को हुक्म मने पाइए, हुक्म मनियो गुरु केरा गावो सची बाणी कह नानक सुनो संतो कथियो अकथ कहानी कह नानक सुनो संतो कथियो अकथ कहानी। ਇਹਦਾ ਜੀ ਹੈ ਨੌਵੀਂ ਪੌੜੀ ਹੈ ਜੀ। ਇਹਦੇ ਵਿੱਚ ਅਸੀਂ ਦੇਖਿਆ ਹੋਣਾ ਜਿਵੇਂ ਉਚਾਰਨ ਕਰਨ ਦੇ ਵਿੱਚ ਕਈ ਜਗ੍ਹਾ ਬਿੰਦੀਆਂ ਲਾਈਆਂ ਨੇ, ਜਿਵੇਂ ਕਰੈ ਹੈ ਵੀ ਕਰੀਏ ਅਸੀਂ ਹੈ ਕਹਾਣੀਆਂ, ਅਤੇ ਆਵੋ ਸੰਤ ਪਿਆਰੇ ਹੋ, ਕਈ ਵਾਰ ਲੋਕ ਪਿਆਰੇ ਉਹ ਪੜ੍ਹ ਦਿੰਦੇ ਨੇ, ਇਹ ਊੜੇ ਨਾਲ ਨਹੀਂ ਹੈ। ਇੱਥੇ ਤੁਸੀਂ ਦੇਖ ਰਹੇ ਹੋ ਕਿ ਪਿਆਰ ਹੋ ਹਾਹੇ ਦੇ ਉੱਤੇ ਉਹ ਪੜ੍ਹੇ ਨੂੰ ਪਿਆਰੇ ਉਹ ਨਹੀਂ ਪੜ੍ਹਨਾ, ਪਿਆਰ ਹੋ ਕਰਕੇ ਪੜ੍ਹਨਾ ਹੈ ਜੀ। ਉਹੀ ਇਹਦਾ ਸਹੀ ਹੈ ਜਿਹੜਾ ਪ੍ਰੋਨਾਊਂਸ ਕਰਨਾ, ਸ਼ਾਇਦ ਸਹੀ ਜਿਹੜਾ ਉਚਾਰਨ ਹੈ ਜੀ। ਅਤੇ ਬਸ ਲਫ਼ਜ਼ ਬੜੇ ਸੌਖੇ ਸੌਖੇ ਨੇ, ਅਤੇ ਆਪਾਂ ਇਹਦੀ ਵਿਚਾਰ ਹੀ ਕਰਦੇ ਹਾਂ, ਲੇਕਿਨ ਇਹ ਸ਼ਬਦ ਦੀ ਵਿਚਾਰ ਬੜੀ ਡੂੰਘੀ ਹੈ, ਕਾਫੀ ਡੀਪ ਐਂਡ ਪ੍ਰੋਫਾਊਂਡ ਹੈ, ਕਿਉਂਕਿ ਇੱਥੇ ਮਹਾਰਾਜ ਕਹਿੰਦੇ ਅਕਥ, ਪਹਿਲਾਂ ਤਾਂ ਕਹਿੰਦੇ ਆਵੋ ਸੰਤ ਪਿਆਰੇ ਹੋ, ਹੇ ਪਿਆਰੇ ਸੰਤ ਜਨੋ ਆਓ ਆਓ, ਆਪਾਂ ਕੀ ਕਰੀਏ ਆ ਕੇ ਮਿਲ ਬੈਠੀਏ, ਅਤੇ ਮਿਲ ਬੈਠ ਕੇ ਕੀ ਕਰਨਾ ਅਸੀਂ, ਅਕਥ ਕੀ ਕਰਾਂ ਕਹਾਣੀ। ਉਹ ਵਾਹਿਗੁਰੂ ਜੀ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਜਿਹੜਾ ਕਥਨ ਤੋਂ ਰਹਿਤ ਹੈ, ਅਕਥ ਜਿਹੜਾ ਕਥਿਆ ਨਾ ਜਾ ਸਕੇ, ਦ ਵਨ ਹੂ ਕੈਨ ਨਾਟ ਬੀ ਸੈਡ, ਹੂ ਕੈਨ ਨਾਟ ਬੀ ਸਪੋਕਨ ਅਬਾਊਟ ਹੈ ਜੀ। ਅਤੇ ਨਾਲ ਕਹਿਤਾ ਜੇ ਉਹ ਕਥ ਹੈ ਉਹਦੇ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ, ਨਾਲ ਇਹ ਵੀ ਕਹਿਤਾ ਵੀ ਆਓ ਆਪਾਂ ਉਹਦੀਆਂ ਗੱਲਾਂ ਬਾਤਾਂ ਕਰੀਏ, ਉਹਦੀਆਂ ਕਹਾਣੀਆਂ ਪਾਈਏ, ਉਹਦੀਆਂ ਪਰਮੇਸ਼ਰ ਦੀਆਂ ਬਾਤਾਂ ਕਰੀਏ ਅਸੀਂ ਹੈ ਜੀ। ਪਰ ਹੁਣ ਤੁਸੀਂ ਦੇਖੋ ਵੀ ਇਹ ਚਲੋ ਬਾਅਦ ਚ ਆਉਂਦੇ ਹਾਂ ਅਸੀਂ, ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ, ਕਹਿੰਦੇ ਆਓ ਪਿਆਰਿਓ ਸੰਤ ਜਨੋ। ਦੇਖੋ ਮਹਾਰਾਜ ਦੀ ਸ਼ਬਦਾਵਲੀ ਵੀ ਅਸੀਂ ਦੇਖੀਏ, ਮੈਂ ਤਾਂ ਕਈ ਵਾਰ ਬੁਲਾਰੇ ਜਾਂਦਾ ਮਹਾਰਾਜ ਦੇ, ਅਸੀਂ ਕਈ ਵਾਰ ਬੋਲ ਕਬੋਲ ਦੇ ਵਿੱਚ ਔਖੇ ਹੋ ਜਾਂਦੇ ਹਾਂ, ਬੰਦੇ ਨੂੰ ਸੰਬੋਧਨ ਕਰਨਾ ਹੀ ਨਹੀਂ ਸਾਨੂੰ ਆਉਂਦਾ। ਮਹਾਰਾਜ ਦੇ ਪਿਆਰ ਦੇ ਵਿੱਚ ਦੇਖੋ ਤੁਸੀਂ ਕਿਵੇਂ, ਮਹਾਰਾਜ ਸੰਗਤ ਦੇ ਵਿੱਚ ਸਾਰੇ ਥੋੜ੍ਹਾ ਇੱਥੇ ਸੰਤ ਜਣ ਬੈਠੇ ਨੇ, ਸੰਗਤ ਦੇ ਵਿੱਚ ਤਰ੍ਹਾਂ ਦਾ ਕੋਈ ਪਹਿਲੀ ਵਾਲਾ ਬੰਦਾ ਵੀ ਬੈਠਾ, ਕੋਈ ਦਸਵੀਂ ਵਾਲਾ ਵੀ ਆ, ਕੋਈ ਪੰਜਵੀਂ ਵਾਲਾ ਵੀ ਆ, ਕਿਸੇ ਨੇ ਬੀ ਏ ਮਾਸਟਰਸ ਕੀਤੀ ਹੋਈ ਹੈ ਜੀ, ਕੋਈ ਰੱਬੀ ਰੂਹ ਇੱਦਾਂ ਦੀ ਹੈ ਜਿਹੜੀ ਪਹਿਲਾਂ ਹੀ ਕਰਤਾ ਪੁਰਖ ਦੇ ਨਾਲ ਜੁੜੀ ਹੋਈ ਹੈ ਜੀਵਨ ਦੇ ਕਮਾਈ ਕਰਤੇ। ਇੱਥੇ ਹੁਣ ਤੁਸੀਂ ਦੇਖੋ ਇੱਕ ਸਾਰ ਸਾਰਿਆਂ ਨੂੰ
हाँ जी महाराज, होर भी बाणी के बड़े शब्द होंगे ने जिथे हमेशा जो संबोधन करते हैं महाराज बड़े प्यार दे नाल, बड़े आदर दे नाल, एवें नहीं कि बच्चे संगत हर प्रवसा जीओ, जो संबोधन करते हैं संगतां नूं बड़े प्यार दे नाल जी आओ संत जनो गुण गावे हर प्रभ केरे नाम, है जी जां संत जना मिला हर जस गायो, है जी थां थां ते महाराज की शब्दावली तुसीं देखो बड़ी प्यारी ते मिठी है। इत्थे फिर यही कह रहे हैं भी आओ आपां उस अकाल पुरख वाहिगुरु जी की जिहड़ी कहानी अकथ है वो कथन करिए, असीं बयान करिए। बड़ा आई मीन कंट्रास्ट जिहा लगदा आपस विच ही दोनों शब्दों का, भी एक पासे महाराज कहिंदे वाहिगुरु जी बारे कुछ कहा नहीं जा सकता, दूजे पासे महाराज कह रहे हैं भी जो कथनी तो बाहर है परमेश्वर तो जे वो अकह है वो बारे कहा ही नहीं जा सकता, असीं किवें गल्लां बातां कर सकते हैं। हाँ जी, ये संबंध के मैं पढ़ रहा सी जदों इस शब्दी विचार के बारे थोड़े नाल एक शेयर करदा, तुहानूं पता भाई गुरदास जी सिखी दे विच बहुत ही विद्वान सज्जन होए ने। हाँ जी, उन्होंने एक है बड़ा औखा शब्द भी अकथ का कथना करना तो बहुत ही औखा है जी, उन्होंने सवैया उचारिया 153 में है यह कवित भैया सवैये भाई गुरदास जी की सटीक के विचों है जी 153 में सवैया, वह कहते दरस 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 असचरज मै हिरत हिराने दृग दृष्ट अगम है शब्द गोचर शब्द परम अद्भुत अकथ कथा कै स्रोत सर्वन विषम है स्वाद रस रहत अप्यो पिया प्रेम रस रसना थकत नेत नेत नमो नम है निर्गुण सरगुण अवगत न गहन गत सूखम स्थूल मूल पूर्ण ब्रह्म है। शब्दावली बड़ी औखी है लेकिन मैं तुम जो इस टीक के जो अर्थ जो किए ने करता ने कहने कहते वाहिगुरु जी का दर्शन वाहिगुरु जी के बारे कहना कुछ कहते शेष शास्त्रां दी भी विचार तो पढ़े है वो दर्शन परमेश्वर के आश्चर्य रूप है विस्मादजनक है देख के चक्र हैरान हो जाएगा विस्माद के बंदा चले जाता है जी, पर लौकिक दर्शन इन्हां बारमुखी अखां की दृष्टि तो परे है। हाँ जी, जिन्हों देखना है ना महाराज तो कहते अदिष्ट अगोचर पकड़े है गुर शब्दी, क्योंकि जो दिसदा नहीं एक दिसदा भी है महाराज दिसदे भी नहीं नहीं है जी, कहते कहते सरगुण आप निर्गुण भी होगी डिपेंड करता तुसी केड़ी अख नाल केड़े रूप वल दे वल देख रहे हो। तो अगे महाराज इत्थे की कहिंदे भाई गुरदास जी कहते वाहिगुरु जी का शब्द स्वरूप बोलबाणी की पहुँच तो परे है अकथ है, भाव कथनी करके दसिया नहीं जा सकता, क्यों क्योंकि वह अत्यंत आश्चर्य है दर्शन की अकथ कथा करके उसका न कन्ना नाल सुनना भी विस्माद करने वाला ही है। प्रभु दर्शना ले प्रेम प्रतीत सहित नाम अमृत रस का पीना दुनियावी स्वादा के रसा तो निर्लेप है, भाव उस करता पुरख का वो अलौकिक निराला रस है, उसनू रसना बेअंत बेअंत अते बारंबार नमस्कार करते हैं थक जाती है। निर्गुण ते सरगुण स्वरूप पूर्ण ब्रह्म वाहिगुरु जी की गोज गति जानी नहीं जा सकती, उसकी अथाह गति जानी नहीं जा सकती, परिपूर्ण पार ब्रह्म इस दृष्टि ते अणदृष्टि सृष्टि का मूल आधार है। तुसी देखो ये कथ कथा जिहड़ी है कि बड़ी ही ये डूंगी लैंग्वेज है, बड़ा कुछ ये दसिया महाराज ने, पर जे भाई हुणे जे परमेश्वर इस तरह का है ऐसी उहदी कथा अकथ है तो फिर कथी किवें जावे। पर महाराज सानू समझा भी रहे ने, कह रहे ने वाहिगुरु जी तेरे कवन कवन गुण क्या क्या गावा तू साहिब गुणी निधाना है, भी तेरे गुण तो मैं कह ही नहीं सकता, तू तो गुणा का खजाना है, तू तो अकथ है, क्योंकि देखो जो बंदा कोई कहता भी है ना जी
ਕਹਿਣ ਵਾਲੇ ਦੀ ਵੀ ਆਪਦੀ ਬੁੱਧੀ ਹੈ, ਕਹਿਣ ਆਪਦੇ ਕੋਲ ਵੀ ਸ਼ਬਦਾਵਲੀ ਹੈ ਲਿਮਿਟਡ, ਕਹਿਣ ਆਪਦੇ ਕੋਲ ਵੀ ਸੁਰਤ ਹੈ, ਕਹਿਣ ਆਪਦੇ ਕੋਲ ਵੀ ਆਪਦੀ ਮਤ ਹੈ। ਕਹਿੰਦਾ ਸੁਰਤ ਮਤ ਮਨ ਬੁੱਧ ਸਾਰਿਆਂ ਦੀ, ਹਰੇਕ ਜੀਵ ਦੀ ਆਪੋ ਆਪਣੀ ਹੈ। ਉਹ ਆਪਣੀ ਆਪਣੀ ਸੁਰਤ ਮਤ ਮਨ ਬੁੱਧ ਦੇ ਮੁਤਾਬਕ ਕਥ ਨੂੰ ਬਿਆਨ ਕਰਨਾ। ਖਾਲਾ ਜੀ ਦਾ ਬਾਣਾ ਜੀ, ਇਹ ਕੋਈ ਖੇਲ ਨਹੀਂ। ਪਰ ਮਹਾਰਾਜ ਫਿਰ ਵੀ ਸਾਨੂੰ ਦੇ ਰਹੇ ਨੇ ਵੀ ਭਾਈ ਨਾ, ਜੇ ਤੁਸੀਂ ਉਹ ਕਰ ਸਕਦੇ ਹੋ। ਕਹਿੰਦੇ ਨਾ ਆਏ ਮਿਲ ਗੁਰਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਉਹਦੇ 'ਚ ਕੀ ਕਹਿੰਦੇ ਨੇ ਸ਼ਬਦ ਦੇ ਵਿੱਚ? ਉਹ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਬਈ ਪਰਮੇਸ਼ੁਰ ਦੇ ਦਰ ਦੀਆਂ ਜਿਹੜੀਆਂ ਬਾਤਾਂ ਨੇ ਇਹ ਗੁਰਸਿੱਖ ਮਿੱਤਰ, ਮੈਂ ਗੁਰੂ ਦੇ ਕੋਲ ਜਾ ਕੇ ਸਿੱਖੀਆਂ ਨੇ, ਗੁਰੂ ਦੇ ਆ ਕੇ ਕੋਲ ਕਰਦੇ ਹਾਂ, ਅਸੀਂ ਗੁਰੂ ਤੋਂ ਸਿੱਖਦੇ ਹਾਂ ਜੀ। ਜਿਹਨੂੰ ਮਹਾਰਾਜ ਇਹ ਵੀ ਕਹਿੰਦੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ ਹੈ, ਪਰ ਨਾਟ ਮਿਸਟੇਕਨ, ਉਹ ਕਹਿੰਦੇ ਨੇ ਅਕਥ ਕਥਾ ਗੁਰਮਤ ਵਿੱਚ ਹਾਂ। ਇਹ ਅਕਥ ਦੀ ਕਥਾ ਜੇ ਹੋ ਸਕਦੀ ਹੈ ਨਾ, ਇਹ ਗੁਰੂ ਦੀ ਮਤ ਲੈ ਕੇ ਹੀ ਗੁਰੂ ਦੀ ਵਿਚਾਰ ਦੀ ਗੱਲ ਕਰ ਸਕਦੀ ਹੈ। ਨਹੀਂ ਮੇਰੀ ਜੀਵ ਦੀ ਕੋਈ ਪਾਇਆ ਨਹੀਂ ਹੈ, ਸਿਰਫ ਗੁਰੂ ਹੀ ਹੈ ਜਿਹੜਾ ਇਧਰਲੇ ਪਾਸੇ ਨੂੰ ਲੈ ਕੇ ਜਾਂਦਾ ਹੈ ਜੀ। ਅਤੇ ਮਹਾਰਾਜ ਫਿਰ ਇਹ ਵੀ ਸਾਨੂੰ ਕਹਿ ਰਹੇ, ਉਹ ਆਉਂਦਾ ਸ਼ਬਦ ਵੀ ਆਉਂਦਾ, ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ। ਵੀ ਆਓ ਮੇਰੀ ਸਤਸੰਗੀ ਭੈਣੋ ਭਰਾਵੋ, ਆਓ ਮਿਲੋ, ਮਿਲ ਕੇ ਜੱਫੀ ਪਾਈਏ, ਇੱਕ ਦੂਜੇ ਨੂੰ ਮਿਲੀਏ, ਸਤਿਗੁਰੂ ਦੇ ਗਿਆਨ ਦੀਆਂ ਗੱਲਾਂ ਕਰੀਏ ਅਸੀਂ। ਫਿਰ ਕੀ ਕਹਿੰਦੇ, ਮਿਲ ਕੇ ਕਰੇ ਕਹਾਣੀਆਂ ਸਮਰਥ ਕੰਤਕੀਆਂ। ਉਹ ਮੇਰਾ ਕਰਤਾ ਪੁਰਖ ਪਾਰਬ੍ਰਹਮ ਪਰਮੇਸ਼ੁਰ ਜਿਹੜਾ ਸਭ ਗੁਣਾਂ ਦਾ ਮਾਲਕ ਹੈ, ਤਾਕਤਵਰ ਹੈ, ਕਹਿੰਦੇ ਆਓ ਫਿਰ ਉਹਦੀਆਂ ਗੱਲਾਂ ਕਰੀਏ। ਹੈ ਮਿਲ ਕੇ ਕਰੇ ਕਹਾਣੀਆਂ ਸਮਰਥ ਕੰਤਕੀਆਂ, ਸਾਚੇ ਸਾਹਿਬ ਸਭ ਗੁਣ। ਕਹਿੰਦੇ ਜੇ ਉਹ ਸੱਚੇ ਸਾਹਿਬ ਮੇਰੇ ਪਾਰਬ੍ਰਹਮ ਪਰਮੇਸ਼ੁਰ ਦੇ ਵਿੱਚ ਹੀ ਸਾਰੇ ਗੁਣ ਨੇ। ਨਾਲ ਅੱਗੇ ਕੀਤਾ, ਔਗਣ ਸਭ ਦਸਾਂ। ਬਈ ਗੁਣਾਂ ਦਾ ਮਾਲਕ ਉਹੀ ਆ ਵਾਹਿਗੁਰੂ ਜੀ, ਔਗਣ ਸਾਡੇ ਵਿੱਚ ਨੇ, ਇਹ 'ਚ ਕੋਈ ਸ਼ੱਕ ਨਹੀਂ। ਪਰ ਜਦੋਂ ਅਸੀਂ ਗੁਣਾਂ ਦੇ ਮਾਲਕ ਦੀਆਂ ਗੱਲਾਂ ਕਰਦੇ ਹਾਂ, ਗੁਣਾਂ ਦੇ ਮਾਲਕ ਦੀਆਂ ਬਾਤਾਂ ਕਰਦੇ ਹਾਂ ਸਤਸੰਗ ਦੇ ਵਿੱਚ ਆ ਕੇ, ਤਾਂ ਸਤਸੰਗ ਦੇ ਵਿੱਚ ਆ ਕੇ ਜਦੋਂ ਅਸੀਂ ਬਾਤਾਂ ਕਰਦੇ ਹਾਂ, ਤਾਂ ਸਾਨੂੰ ਗੁਰੂ ਵਾਲੇ ਪਾਸੇ ਪਿਆਰ ਮਿਲਦਾ, ਉਤਸ਼ਾਹ ਮਿਲਦਾ, ਸੋਝੀ ਮਿਲਦੀ, ਸਾਨੂੰ ਪ੍ਰੇਰਨਾ ਮਿਲਦੀ, ਸਾਡੇ ਮਨਾਂ ਦੇ ਵਿੱਚ ਬਲਬਲੇ ਉੱਠਦੇ ਨੇ। ਕਿਉਂਕਿ ਉਹ ਜਿਹੜੇ ਬਲਬਲੇ ਨੇ ਫਿਰ ਗੁਰੂ ਦੇ ਮਾਰਗ ਵਾਲੇ ਪਾਸੇ ਨੂੰ ਸਾਨੂੰ ਲੈ ਜਾਂਦੇ ਨੇ। ਉਂਝ ਬੰਦਾ ਗੱਲ ਨਹੀਂ ਕਰ ਸਕਦਾ, ਅਕਥ ਕਹਾਣੀ ਹੈ, ਪਰ ਮਹਾਰਾਜ ਕਹੀ ਜਾਂਦੇ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਤੇਰਾ ਅੰਤ ਕੋਈ ਬੰਦਾ ਜਾਣ ਹੀ ਨਹੀਂ ਸਕਦਾ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ, ਲਿਮਿਟੇਸ਼ਨਸ ਨੇ ਆਪੋ ਆਪਣੀਆਂ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਨ, ਤੂੰ ਆਪੇ ਸਰਬ ਸਮਾਨ। ਤੂੰ ਤਾਂ ਭਾਈ ਸਾਰੀ ਕਾਇਨਾਤ ਦੇ ਵਿੱਚ, ਬ੍ਰਹਮ ਦੇ ਵਿੱਚ ਪੂਰੇ 'ਚ ਰਚਿਆ ਹੋਇਆ। ਬ੍ਰਹਮ ਦੀ ਰਚਨਾ ਦੀ ਵੀ ਆਪਾਂ ਗੱਲ ਕਰ ਲਈਏ, ਪਾਰਬ੍ਰਹਮ ਦੀ ਤੁਸੀਂ ਦੇਖੋ, ਬੰਦਾ ਸੰਸਾਰ ਦੀ ਉਤਪਤੀ ਦੇ ਬਾਰੇ ਹੈ ਜੀ, ਕ੍ਰੀਏਸ਼ਨ ਦੇ ਬਾਰੇ, ਸਿੱਖੀ ਦੇ ਵਿੱਚ ਕ੍ਰੀਏਟਰ ਕ੍ਰੀਏਸ਼ਨ ਇੰਟਰਟਵਾਈਂਡ ਫਿਲੋਸਫੀ ਹੈ। ਪਰ ਜਦੋਂ ਅਸੀਂ ਗੱਲ ਵੀ ਕਰਦੇ ਹਾਂ ਵਾਹਿਗੁਰੂ ਜੀ ਦੀ ਰਚਨਾ ਦੇ ਵਿੱਚ, ਤਾਂ ਅੰਤ ਹੀ ਨਹੀਂ। ਆ ਤੁਸੀਂ ਦੇਖੋ ਅੱਜ ਦੀ ਸਾਇੰਸ ਦੇ ਬਾਰੇ ਬਹੁਤ ਗੱਲਬਾਤ ਆ, ਸਿੱਧਾ ਨਾਲ ਵਿਚਾਰ ਗੋਸ਼ਟ ਕਰ ਲਓ, ਹੋਰ ਦੇਖ ਲਓ, ਮਹਾਰਾਜ ਦੀ ਬਾਣੀ ਪੜ੍ਹੋ ਤੁਸੀਂ, ਇੰਨਾ ਕੁਛ ਆ। ਪਿੱਛੇ ਜੇ ਕੁਛ ਮਹੀਨੇ ਹੋਏ ਨੇ, ਇੱਕ ਤੁਸੀਂ ਸਾਰਿਆਂ ਨੇ ਖਬਰ ਸੁਣੀ ਹੋਣੀ ਹੈ CNN 'ਤੇ, ਵਾਸ਼ਿੰਗਟਨ ਪੋਸਟ ਵਗੈਰਾ ਦੇ ਵਿੱਚ, ਉਹਨਾਂ ਨੇ ਨਵੀਆਂ ਗਲੈਕਸੀਜ ਲੱਭੀ ਆ ਕੋਈ। ਉਹ ਨਵੇਂ ਗਲੈਕਸੀਜ ਦੇ ਵਿੱਚ ਕਹਿੰਦੇ, ਸਾਨੂੰ ਤਾਂ ਇਹੀ ਪਤਾ ਸੀ, ਸਾਇੰਟਿਸਟ ਕਹਿ ਰਹੇ ਨੇ, ਜਿਹੜੀ ਨਵੀਂ ਡਿਸਕਵਰੀ ਆ ਉਹਦੇ 'ਚ ਕਹਿ ਰਹੇ ਨੇ, ਇਹਦੇ ਅੰਦਰ ਤਾਂ ਪਤਾ ਨਹੀਂ ਕਿੰਨੇ ਚੰਦ ਸੂਰਜ ਤਾਰੇ ਕਿੰਨੀਆਂ ਧਰਤੀਆਂ ਨੇ, ਇਹਦੇ ਵਿੱਚ ਤਾਂ ਪਤਾ ਹੀ ਨਹੀਂ। ਕਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਤੁਸੀਂ ਸੁਣ ਲਓ, ਹੈਂਜੀ, ਵੀ ਪਤਾ ਹੀ ਨਹੀਂ ਕਿਤੇ ਇੰਦ ਚੰਦ ਸੂਰ, ਕਿਤੇ ਕਿਤੇ ਮੰਡਲ ਦੇਸ਼। ਮਹਾਰਾਜ ਨੇ ਬੜਾ ਡੰਕੇ 'ਤੇ ਚੋਟ ਲੱਗ ਕੇ ਕਿਹਾ, ਕਿਉਂਕਿ ਅੰਤ ਵੀ ਗਿਆਨ ਦੀ ਅੱਖ ਸੀ ਉਹਨਾਂ ਦੇ ਕੋਲ। ਅਤੇ ਸਾਇੰਸਦਾਨਾਂ ਨੇ ਇਹ ਵੀ ਕਹਿਤਾ, ਕਹਿੰਦੇ ਜੋ ਸਾਨੂੰ ਪਤਾ ਨਾ ਹਾਲੇ ਤੱਕ, ਨਾਲੇ ਸਾਇੰਸ ਬਾਰੇ ਵੀ ਹਰ ਸਾਲ ਹਰ 50-100 ਸਾਲਾਂ ਬਾਅਦ ਬਦਲਦੀ ਰਹਿੰਦੀ ਹੈ, ਕਿਉਂਕਿ ਨਵੀਆਂ ਡਿਸਕਵਰੀਜ਼, ਨਵੀਆਂ ਇਨੋਵੇਸ਼ਨ ਹੋ ਜਾਂਦੀ ਆ। ਮੇਰਾ ਤਾਂ ਫੀਲਡ ਨਹੀਂ, ਆ ਬੈਠੇ ਨੇ ਸਾਇੰਸ ਦੀ ਗਿਆਨ ਵਾਲੇ, ਪ੍ਰੋਬਲੀ ਹੀ ਕੈਨ ਟਾਕ ਮੋਰ ਅਬਾਊਟ ਦੂਜੇ ਪਾਸੇ ਦੀ। ਪਰ ਜਿਹੜੀ ਇਹ ਜਿਹੜੀ ਸਾਇੰਸ ਦੇ ਜਿਹੜੀਆਂ ਡਿਸਕਵਰੀ ਨੇ, ਸਾਇੰਟਿਸਟ ਨੇ ਮੰਨ ਲਿਆ, ਕਹਿੰਦੇ ਵਟ ਵੀ ਨੋ ਇਜ 5% ਓਨਲੀ, 95% ਇਜ ਸਟਿਲ ਡਾਰਕ ਮੈਟਰ, ਵੀ ਸਾਨੂੰ ਪਤਾ ਹੀ ਨਹੀਂ। ਸੋ ਇਹ ਕੱਥ ਕਥਾ ਹੈ ਜਿੱਧਰਲੇ ਪਾਸੇ ਆ ਰਹੀ ਹੈ ਜੀ। ਸੋ ਪਰ ਲੇਕਿਨ ਕੱਥ ਕਥਾ ਨੂੰ ਕਰਨ ਦੇ ਵਿੱਚ ਕੀ ਹੈ? ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ, ਅਸੀਂ ਤਾਂ ਤੇਰੇ ਗੁਣ ਗਾ ਸਕਦੇ ਹਾਂ। ਗੁਣ ਗਾ ਕੇ ਕੀ ਹੈ?
ते गुण गाण दे नाल की है तेरे मार्ग की सानू सोझी पै सकती है। जिहड़ियां गठां बचियां होईयां ने जिहड़ियां अज्ञान दियां गुरमत तों विहूणी सोझी दियां वो गठां खुलणियां शुरू हो जांदियां महाराज के दर दियां। फिर बंदा की है फिर वो हुक्मी बंदा बनदी सचियार बनदी जाच पर वाहिगुरु जी सानू गुरु की मत के द्वारा सानू सिखा देंदे ने। ते की कहिंदे ने महाराज कहिंदे ने किवें फिर वो अकथ की कहानी करके जो पाया किवें जाए जिहदे बारे कहा ही नहीं जा सकता। महाराज कहिंदे गुण गाओ उहदे गुण गाओगे जदों की है कहिंदे नाल गुण गाण दे नाल नाल की है कहिंदे तन मन धन सब सौंप गुर को हुक्म मने पाया। आ है जी जदों असीं परमेश्वर दियां कथ की कथा जदों करनी है ना गल्लां बातां करनियां आ असीं उदों करना जदों परमेश्वर दे गुण गाउणे ने नाल। उह कहिंदे आ भाई ये गुण गुण पाउण दा तरीका उहदे वल प्राप्ति दा जिहड़ा मार्ग है ना जी उहदे च इह है कंप्लीट सरेंडर। तुसीं उह देखो तन मन तन थ्री डिफरेंट एरियाज। सब तो सौखा की है तन चैक लिख के देना सब तो सौखा दान सेवा दे ले हैं जी। तो फिर दूजे औखा काम की है तन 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 नाल सेवा करनी क्यों कुछ मेहनत लगती मेहनत लगती मशक्कत लगती शरीर नूं कष्ट पैंदा जो भांड्यां दी सेवा करनी पैंदी है होर इत्थे बाहर सफाई की सेवा करनी पैंदी है असीं हुण छत बदलनी है सेवा की लोड़ पैनी है जी जो होर बड़े बड़े जो कार्ज होंगे ने बड़ी सेवा की कार सेवा जिन्हों कह दें आप अस्थाना की होर सेवा करने बड़ी लोड़ पैंदी है मेहनत की पैसे की भी लोड़ है धन के नाल धन की भी हथी सेवा करने की भी लोड़ है जी। तो अगे भी है फिर मन का मन जोड़ा कि सब तो औखा असी आने गुरुद्वारे साहब मत्था बड़ा टेकते हैं आके असी सारे जने बड़ी दुनिया जाती है गुरुधामों के देख लो स्थाना के उत्ते जाके मत्था टेकने बदे मेरा ख्याल अतकथनी नहीं होगी बाले तो पता ही नहीं असं मत्था की कहते टेकते हैं मत्था टेकता लेकिन मत्था टेक के यही मत्था टेकन का मतलब था महाराज ने यह मत्था टेकया कहने का मतलब सच्चे पातशाह मैं तेरे दरबार च आया आ मेरी जी मत है ना इतने मत सिर ही है ना जी शीस दिमाग इतें ही है ना जी मैं आपका मस्तक तेरे चरणों के उत्ते टेकदा जां गुरमुखां दे अगे लोग टेकते होंगे सी क्यों ता कि उन्हां दी संगत दे विच महाराज के दरबार के बच्चे गुरु के अगे आ के जो मत्था टेकना सच्चे पातशाह मैं मेरी मत हूँ तेरे अगे टेकती हूँ मेरी आपकी मन की मत नहीं चलूगी तेरी मत चलूगी मैं तेरी मत लैना है। असं आके मत्था तो टेक लें गुरु नी मनते हैं मन के सत्कार है प्यार है पर गुरु दी नहीं मनते जो गुरु कहना चाहता असं वह नहीं मनते। इतने महाराज तो हम सू समझा रहे हैं कि हे जीव तेनू जी जुगती यही है परमेश्वर की प्राप्ति दे तन मन तन सब सौंप गुरु सारा सौंप दे गुरु दे अगे आके आपका तन भी आपका मन भी तो आपका धन भी जो तू सौंप देगा गुरु कहना मतलब कंप्लीट सरेंडर की बंदा कर सकता बड़ा औखा कहना बड़ा सौखा लेकिन जिन्होंने कमाई की जिन्होंने सौंपया फिर हुक्म ही बंदे बन जाते हैं बस जो हुक्म दे जो बंदा जीना सीख जाता उ बंदा सुचार गुरु बन जाता फिर जिन्होंने महाराज कहते ना जी कि कूड़ा टुटा पाल कि सुचियारा हो कूड़ा टुटा पाल भी सुचियार किमें बने कूड़ की कंध झूठ की फरेब की कदों जाए अंदरों दिल के कहते भाई जो हुक्म रजाई चलना जो हुक्मी दे हुक्म दे रहन की जाच जीवन आने लग जाती है ना जी कहते फिर बंदा हुक्मी बंदा बन जाता फिर वो सुचियार बन जाता। इस लाइन के महाराज यही समझाते हैं भाई आपका तन मन धन गुरु के अगे सौंप दे कंप्लीट सरेंडर कर दे ते अगे मन की मतड़ी विसारे दूजे पाओ जीओ अगे क्यों पावे हर दिल सावड़ा लगे न तत्ती वाओ जीओ कचजी सचजी गुणवंती भी सुन ले हुण तुसी भी गुण महाराज दे हुण गुणा तो बाद अगे कमाई दी है जिहड़ी गुणवंती है जिहड़े परमेश्वर दे गुण ने उन्हां गुणा नूं भाई हुण जीवन दे विच लिया के कमाउणा है ते कमाउणा किवें है महाराज कहिंदे हुक्म मन्ने पाईए आपदे तन मन ते तन नूं गुरु दे उत्ते निशावर करके
हम गुरु के दसे हुक्म की कार करनी है। हाँ जी हम देखो हुक्म मने पाई है बाणी देखो कि गुरु अमरदास जी महाराज हुक्म की पालना का कौन बड़ा इतू बड़ा सबक सानू दे सकता। 12 साल महाराज ने गागट होई जिंदगी दे विच शांति सी गुरु है नहीं सी अपनी रिश्तेदारी दे विचों नौ सी कुड़माचारी संबंध सी गुरु अंगद देव जी महाराज के नाल है जी उन्होंने दे गुरु नानक महाराज की बाणी सुनी बीबी अमरो दे मूँह ते कहिंदे मैनूं दहके आ मेरे मन दे विच तां दर्शन आउंदे ने गुरु कहिंदे जदों आउंदे ने गुरु अंगद देव जी महाराज खड़ो जांदे तुसीं देखो गुरु पदवी जो इतिहास दसदा खड़ो जांदे ने क्योंकि एक तो उम्र दे विच गुरु अंगद देव जी महाराज तो वड्डे सी दूजे कुड़माचारी रिश्ता सी है जी दोनों नूं पर महाराज पता की कहिंदे गुरु अमरदास जी कहिंदे महाराज कहिंदे मैं तां दास बन के आया थोड़े क्योंकि मेरे मन दे विच मेरी तो भावना कोई होर है चाहे मैं रिश्तेदारी च वड्डा उम्र दे विच वड्डा पर मैं तां दास बन के आया मैं जिंदगी च सीखना चाहुंदा सिखी दी मैं जिंदगी दे विच कुछ प्राप्त करना चाहुंदा ते ओ देखो प्राप्ति हुक्म मन्निया कैसा हुक्म मन्निया 12 साल गागड़ ढोई इन्नी सेवा कीती तपस्या कीती उही गुरु अमरदास जी महाराज एंड दे उत्ते गुरगद्दी दे मालक बन गए। गुरु अंगद देव जी महाराज ने निशावर होए उन्हां तों गुरगद्दी दे मालक इन्नी बड़े फिर प्रचार भी कीता किन्नियां मंजियां बीबियां नूं भी बंदियां नूं भी 22 मंजियां 52 पीढ़े हैं जी गोइंदवाल साहब नगर वसाउणा उत्थे ऊंच नीच जात पात भेदभाव सब कुछ हटाना हुक्म मन के हुक्म की कार की है जी हुक्म की कार की गुरता नूं प्राप्त हो गए ते गुरता नूं प्राप्त हो गए गुरु नानक महाराज के मिशन नूं होर भी अगे तोरे हुक्म की खेड खेड के हुक्मी बंदा बन के फिर जो हुक्मी बंदा बन के नाल के महाराज की कहिंदे भाई हुक्म नूं मन के नाल के हुक्म मन्नियो गुरु केरा गावो सच्ची बाणी इत्थे हुण इह तां गुरु अमरदास जी महाराज सानू भी होंदे ने हे गुरु दे प्यारियो हे सिखो हुण की करो तुसीं संत जनो कहिंदे तुसीं गुरु दा अपने दा हुक्म मन्नो गुरु दा हुक्म मन्नो गुरु दा हुक्म मन के नाल की है उहदी बाणी गाओ उहदी जिहड़ी सच्ची बाणी है ना जी उहदा तुसीं जस गाओ उहनूं पढ़ो उहनूं सुनो उहनूं मन दे विच विचारो आवो सिख सतगुरु के प्यारे हो गावो सच्ची बाणी गाउणा क्यों क्योंकि गाउण नाल हिरदे च घर करदी है म्यूजिक इज द लाइफ ब्लड ऑफ द सोल जो तुसीं सुणदे हो पर जदों परमेश्वर के बचन कला जिवें कि अजकल कन्न रासी बन के रह गया कीर्तन भी ना भाई कला सुनना नहीं सुनते ना जो तुहाडा मन द्रबदा वो द्रबदे मन के उत्ते गुरु के शब्द की चोट पाओ आपदे अंतरमुखी वल आपकी यात्रा शुरू करो ता कि गुरु के बचना के उत्ते जो गुरु महाराज सानू समझा रहे हैं दरबे हुए मन के उत्ते वो जिहड़ा गर्म जिहड़ा जिहड़ा लोहा ना जी जदों गर्म होवे उहदे च सट मारिए दिन यू कैन नो बिंग त्रिंग करके जो तुसीं बनाउणा चाहुंदे बना सकदे आ इसे तरह ही महाराज सानू समझा रहे ने भी हे जीव ये दरबे हुए मन के उत्ते जदों गुरु के शब्द की चोट लगेगी जदों उहदा हुक्म मन्नेगा जदों गुरमुख दीआं गल्लां गुरु की बाणी तू गाएगा तो की होगा तेरा जो मार्ग है ना कह नानक सुनो संत कथियो अकथ कहानी आ जड़ी अकथक सी ना गल वो कहने दे विच आउण लग जांदी है वो जड़ी कहानी है ना जी जुक्ति दे नाल वो जड़ी अकथकता सी इधरले पासे नूं फिर बंदा जीव का मार्ग है ना जिहड़ा इधर नूं तुर जांदा ये गल सौखी नहीं पर महाराज कह भी रहे ने सहज कथा प्रभ की अत मीठी विरले काहूं नित रोंदी थी महाराज की जड़ी कथा कथ कथा ये बड़ी मीठी है निराली है पर वो विरली रूह जिहड़ी हुक्मी बंदा बन जाती है ना जी वो भागों के बच्चे आँदी है फिर वो ये दर्शन करते हैं वो इधरले पासे जाते हैं। सो साढ़े इस पौड़ी के महाराज ने दिता भी भाई तुम 3-4 चीज़ें महाराज ने देती लाइना 4-5 या 4-5 मैसेज बड़े क्लीयर सूँ करते एक तो परमेश्वर अकथ है अकथ प्रभु दहानियां करो गल बात करो आपके परिवार के विचार के सत्संग जाके कहानियां पाओ
ਉਹਨਾਂ ਦੀਆਂ ਗੱਲਾਂ ਬਾਤਾਂ ਕਰੋ, ਵਿਚਾਰ ਕਰੋ। ਦੂਜਾ ਹੈ ਵੀ ਹੇ ਜੀਵ, ਜੋ ਵੀ ਤੇਰੇ ਪਾਸ ਹੈ ਕੰਪਲੀਟ ਆਪਦੀ ਸ਼ਰਧਾ ਵਿਸ਼ਵਾਸ ਦੇ ਨਾਲ ਗੁਰੂ ਦੇ ਅੰਦਰ ਸਮਰਪਿਤ ਕਰਦੇ ਆਪਦੇ ਤਨ ਨੂੰ, ਮਨ ਨੂੰ, ਧਨ ਨੂੰ, ਜੋ ਵੀ ਤੇਰੇ ਕੋਲ ਹੈ ਸਮਰਪਿਤ ਕਰ। ਉਹ ਸਮਰਪਣ ਕਰਨਾ ਸੌਖੀ ਗੱਲ ਨਹੀਂ, ਪਰ ਮਹਾਰਾਜ ਕਹਿੰਦੇ ਇਹ ਕਰਨਾ ਪੈਣਾ, ਇਹ ਤੋਂ ਬਗੈਰ ਕੋਈ ਚਾਰਾ ਨਹੀਂ। ਮੇਰੇ ਹਰਜੀਓ ਸਭ ਕੁ ਤੇਰਾ ਬਸ, ਅਸਾਂ ਜ਼ੋਰ ਨਾਹੀਂ, ਜੇ ਕਿਸ ਕਰ ਹਮ ਸਾਕੇ ਜਿਉਂ ਭਾਵੈ ਤੇਰੇ ਬਖਸ਼। ਆਹ ਆਤਮ ਸਮਰਪਣ ਹੈ ਇਹ ਜਿਹੜਾ ਸਿੱਖ ਨੂੰ ਕਰਨਾ ਪੈਣਾ ਹੈ ਜੀ। ਅਤੇ ਫਿਰ ਬਈ ਉੱਥੇ ਹੀ ਅਟਕਾ ਨਹੀਂ, ਫਿਰ ਅੱਗੇ ਕਿ ਜੋ ਗੁਰੂ ਹੁਕਮ ਕਰ ਰਿਹਾ ਨਾ, ਜੋ ਗੁਰੂ ਜ਼ਿੰਦਗੀ ਨੂੰ ਤੇਰੀ ਨੂੰ ਗਾਈਡੈਂਸ ਦੇ ਰਿਹਾ, ਤੈਨੂੰ ਗੁਰੂ ਦਾ ਹੁਕਮ ਮੰਨਣਾ ਪੈਣਾ। ਗੁਰੂ ਦੇ ਹੁਕਮ ਨੂੰ ਮੰਨ, ਗੁਰੂ ਦੀ ਬਾਣੀ ਨੂੰ ਗਾ। ਗਾਉਂਦਿਆਂ ਪਤਾ ਨਹੀਂ ਕਿਹੜੇ ਵੇਲੇ ਤੇਰਾ ਵੀ ਪਾਰ ਉਤਾਰਾ ਹੋ ਜਾਣਾ। ਸੁਣਿਆ ਮੰਨਿਆ ਮਨ ਕੀਤਾ ਭਾਓ, ਪ੍ਰੇਮ ਦੇ ਨਾਲ ਬੱਧਾ ਛੱਟੀ ਨਹੀਂ ਭਰਨੀ, ਬੱਧਾ ਛੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਹੈ ਜੀ। ਇੱਥੇ ਸੇਤੀ ਖੁਸ਼ੀ ਸਵਾਰੀ ਹੈ ਨਾਨਕ ਕਾਰਜ ਸਾਹਿਬ। ਕਾਰਜ ਦੇ ਵਿੱਚ ਸਫਲਤਾ ਉਦੋਂ ਹੀ ਹੁੰਦੀ ਆ, ਅਤੇ ਘਰਾਂ ਦੇ ਵਿੱਚ ਲੈ ਲਓ ਕੋਈ ਪ੍ਰੋਜੈਕਟ ਕਰਨਾ, ਤੁਹਾਨੂੰ ਤੇ ਕੋਈ ਪ੍ਰੋਜੈਕਟ ਕਰਨਾ, ਜਦੋਂ ਤੁਸੀਂ ਪੁੱਟ ਯੂਰ ਬਾਡੀ ਮਾਇੰਡ ਐਂਡ ਸਪਿਰਿਟ ਟੂਗੈਦਰ ਟੂ ਮੇਕ ਇਟ ਹੈਪਨ, ਦੈਨ ਯੂ ਅਕੰਪਲਿਸ਼ ਥਿੰਗਸ। ਇੱਥੇ ਵੀ ਗੁਰਮਤਿ ਦੇ ਮਾਰਗ ਦੇ ਮਹਾਰਾਜ ਕਹਿੰਦੇ ਭਾਈ ਤੂੰ ਆਪਦੇ ਵਿੱਚ ਅਟਮੋਸਟ ਲਵ ਐਂਡ ਡਿਵੋਸ਼ਨ ਦੇ ਨਾਲ ਤੂੰ ਇਹ ਕਾਰ ਕਰ। ਪਰ ਇਹ ਕਾਰ ਦੇ ਨਾਲ ਕੀ ਹੈ ਫਿਰ ਮਹਾਰਾਜ ਕੀ ਕਹਿੰਦੇ ਵੀ ਜਿਉਂ ਜਿਉਂ ਤੂੰ ਭਾਈ ਇਹ ਕਾਰ ਕਰੇਗਾ, ਗੁਰੂ ਦਾ ਹੁਕਮ ਮੰਨੇਗਾ, ਹੁਕਮ 'ਤੇ ਆਪਦੇ ਜੀਵਨ ਨੂੰ ਲਾਏਗਾ, ਮਹਾਰਾਜ ਦੀ ਬਾਣੀ ਨੂੰ ਪੜ੍ਹੇਗਾ, ਫਿਰ ਕੀ ਕਹਿੰਦੇ ਮਹਾਰਾਜ ਕੀ ਕਹਿੰਦੇ ਸਾਨੂੰ ਉਪਦੇਸ਼? ਗੁਰਬਾਣੀ ਗਾਓ ਭਾਈ ਇਹ ਸਫਲ ਸਦਾ ਸੁਖਦਾਈ। ਸਾਰੀ ਦੁਨੀਆ ਸੁੱਖ ਲੱਭਦੀ ਜ਼ਿੰਦਗੀ ਦੇ ਵਿੱਚ, ਕਹਿੰਦੇ ਜਦੋਂ ਗਾਏਗਾ ਨਾ ਤੇਰਾ ਜੀਵਨ ਵੀ ਸਫਲ ਹੋਊਗਾ ਅਤੇ ਤੈਨੂੰ ਸੁੱਖਾਂ ਦੀ ਵੀ ਪ੍ਰਾਪਤੀ ਹੋਊਗੀ। ਜਿਹੜੀ ਪੀਸ ਐਂਡ ਬਲੈਸ ਜਿਹੜੀ ਬੰਦਾ ਚਾਹੁੰਦਾ ਨਾ ਉਹ ਤੈਨੂੰ ਮਿਲੂਗੀ ਇੱਧਰਲੇ ਪਾਸੇ। ਫਿਰ ਕੀ ਹੈ, ਜਦੋਂ ਪੀਸ ਐਂਡ ਬਲੈਸ ਵੀ ਆ ਜੂਗੀ, ਇਹਦਾ ਮਤਲਬ ਆ ਤੂੰ ਕਰਤਾ ਪੁਰਖ ਦੇ ਅੱਗੇ, ਤੂੰ ਗੁਰੂ ਦੇ ਅੱਗੇ ਆਉਂਦਾ, ਹੁਕਮ ਮੰਨ ਰਿਹਾ, ਗੁਰੂ ਦੇ ਹੁਕਮ ਦੇ ਅਨੁਸਾਰ ਆਪਦੇ ਜੀਵਨ ਨੂੰ ਢਾਲ ਰਿਹਾ। ਅਤੇ ਜਦੋਂ ਹੁਕਮ ਦੇ ਅਨੁਸਾਰ ਬੰਦਾ ਜੀਵਨ ਕਰੂਗਾ ਫਿਰ ਉਹਦੀ ਕਿਹੜੀ ਪਾਇਆ, ਕੋਈ ਰੋਕ ਹੀ ਨਹੀਂ। ਫਿਰ ਤਾਂ ਮਹਾਰਾਜ ਕਹਿੰਦੇ ਹੁਕਮ ਮੰਨਿਆ ਹੋਵੇ ਪਰਮਾਣ ਤਾਂ ਖਸਮੇ ਕਾ ਮਹਿਲ ਪਾਏ ਸੀ। ਆਸਾ ਦੀ ਗੱਲ ਹੈਂਜੀ, ਖਸਮੇ ਪਾਵੇ ਸੋ ਕਰੇ ਮਨ ਚਿੰਦਿਆ ਜੋ ਫਲ ਪਾਏ। ਬਈ ਹੁਕਮ ਨਹੀਂ ਬੰਦਾ ਬਣ ਕੇ ਗੁਰੂ ਦੇ ਹੁਕਮ ਨੂੰ ਜੀਵਨ ਦੇ ਉੱਤੇ ਆਪਦੇ 'ਤੇ ਲਾ ਕੇ, ਫਿਰ ਕੀ ਹੈ ਕਹਿੰਦੇ ਤੂੰ ਜਿੱਥੇ ਗੁਰੂ ਦੀਆਂ ਖੁਸ਼ੀਆਂ ਲਏਗਾ ਉੱਥੇ ਤੂੰ ਗੁਰੂ ਨੇ ਤੈਨੂੰ ਪਰਮੇਸ਼ੁਰ ਦੇ ਨਾਲ ਮਿਲਾਪ ਕਰਾਉਣਾ ਹੈ ਅਤੇ ਉਹ ਪਰਮੇਸ਼ੁਰ ਦੇ ਮਿਲਾਪ ਵੀ ਤੇਰੇ ਹੋਣ ਦੇ ਵਿੱਚ ਇਹ ਚੀਜ਼ਾਂ ਤੇਰੇ ਸੁਖਦਾਈ ਹੋਣਗੀਆਂ ਜ਼ਿੰਦਗੀ ਦੇ ਵਿੱਚ। ਅਕਥ ਕਥਾ ਤੋਂ ਲੈ ਕੇ ਮਹਾਰਾਜ ਸਾਨੂੰ ਉਪਦੇਸ਼ ਦੇ ਰਹੇ ਨੇ, ਜਿਹੜਾ ਬੰਦਾ ਆਪਦਾ ਮਾਨ, ਆਪਣਾ ਤਨ, ਆਪਦਾ ਧਨ, ਸਭ ਕੁਛ ਆਪਦੀ ਬਲ ਬੁੱਧੀ ਮੈਂ ਮੇਰੀ ਹੰਕਤਾ ਨੂੰ ਛੱਡ ਕੇ ਵਾਹਿਗੁਰੂ ਜੀ ਦੇ ਅੱਗੇ, ਗੁਰੂ ਦੇ ਅੱਗੇ ਆਪਣੇ ਆਪ ਨੂੰ ਭੇਟਾ ਕਰ ਦਿੰਦਾ ਹੈ ਜੀ, ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ, ਫਿਰ ਕਹਿੰਦੇ ਨੇ ਫਿਰ ਉਹ ਗੁਰੂ ਦੇ ਹੁਕਮ ਦੀ ਪਾਲਣਾ ਦੇ ਨਾਲ ਨਾਲ ਕੀ ਹੈ ਫਿਰ ਉਹ ਮੌਕਾ ਇੱਦਾਂ ਹੁੰਦਾ, ਫਿਰ ਉਹ ਬੰਦੇ ਜੀਵਨ ਵੀ ਦਾਅ ਤੇ ਲਾਉਣ ਨੂੰ ਤਿਆਰ ਹੋ ਜਾਂਦੇ ਨੇ। ਚਾਹੇ ਉਹ ਗੁਰੂ ਦੇ ਸਿੱਖ ਨੂੰ ਕੁਰਬਾਨੀ ਦੇਣੀ ਪਵੇ, ਚਾਹੇ ਉਹ ਗੁਰੂ ਦੇ ਸਿੱਖ ਨੂੰ ਭਾਈ ਲੱਦੇ ਦਾ ਜੀਵਨ ਲੈ ਲਓ ਤੁਸੀਂ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਕੀ ਸੀ ਬਈ, ਉਹ ਜਦੋਂ ਉਹਨਾਂ ਦੇ ਮਨ ਦੇ ਵਿੱਚ ਮੈਂ ਮੇਰੀ ਆਈ ਤੇ ਛੱਡ ਕੇ ਮਹਾਰਾਜ ਨੇ ਕਿਹਾ ਤਾਂ ਫਿਟਕ ਗਏ ਹੈਂਜੀ ਰਾਏ ਬਲਵੰਡ ਦੇ ਸੱਤਾ 'ਤੇ, ਕੀ ਹੋਇਆ ਅੰਤ ਨੂੰ? ਭਾਈ ਲੱਦਾ ਜੀ ਅਰਗਾ ਗੁਰਮੁਖ ਪਿਆਰਾ, ਗੁਰੂ ਨੇ ਹੁਕਮ ਕਰਤਾ ਸੀ ਇਹਨਾਂ ਨੂੰ ਕੋਈ ਲੈ ਕੇ ਨਾ ਆਵੇ ਦਰਬਾਰ ਦੇ ਵਿੱਚ, ਆਪ ਹੀ ਖੋਤੇ 'ਤੇ ਚੜ੍ਹ ਕੇ, ਆਪ ਹੀ ਆਪਦਾ ਮੂੰਹ ਸਿਰ ਕਾਲਾ ਕਰਕੇ, ਆਪ ਹੀ ਆਪਦੇ 'ਤੇ ਜੁੱਤੀਆਂ ਦਾ ਹਾਰ ਗਲੇ 'ਚ ਪਾ ਕੇ ਲਾਲ ਲਿਆਉਂਦੇ ਉਹਨਾਂ ਨੂੰ ਗੁਸਾਖੀ ਮੰਗੀ ਉਹਨਾਂ ਨੇ ਆ ਕੇ ਗੁਰੂ ਤੋਂ ਹੈ। ਮਹਾਰਾਜ ਪਹਿਲਾਂ ਕਹਿੰਦੇ ਹੈ ਇਹ ਕੌਣ ਲੈ ਕੇ ਆਇਆ ਇਹਨਾਂ ਨੂੰ ਵਾਪਸ? ਜਦੋਂ ਮਹਾਰਾਜ ਨੇ ਦੇਖਿਆ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨੇਤਰਾਂ 'ਚ ਜਲ ਆ ਗਿਆ ਜਦੋਂ ਉਹਨਾਂ ਨੇ ਦੇਖਿਆ ਵੀ ਭਾਈ ਲੱਦਾ ਲੈ ਕੇ ਆ ਰਿਹਾ ਇਸ ਤਰ੍ਹਾਂ, ਹੈ ਉਹਦੇ ਪਿਆਰੇ ਨੂੰ ਭੁੱਲ ਬਖਸ਼ਾਈ ਹੈ ਜੀ। ਅਤੇ ਫਿਰ ਮਹਾਰਾਜ ਨੇ ਪਾਰ ਉਤਾਰਾ ਕੀਤਾ ਅਤੇ ਇੱਥੋਂ ਤੱਕ ਉਹਨਾਂ ਗੁਰਮੁਖ ਉਹਨਾਂ ਦੇ ਮਨਾਂ ਵਿੱਚ ਵੀ ਦੇਖੋ ਇੱਕ ਪਾਸੇ ਹੰਕਾਰ ਸੀ, ਦੂਜੇ ਪਾਸੇ ਗੁਰੂ ਦੇ ਵਿੱਚ ਇੰਨੇ ਨਿਮਾਣੇ ਨਿਟਾਣੇ ਹੋ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਉਹਦੀ ਬਾਣੀ ਇਹਦੇ ਵਿੱਚ ਆ ਗਈ, ਸੱਤੇ ਬਲਵੰਡ ਦੀ ਬਾਣੀ ਹੈ, ਇੰਨੀ ਵੱਡੀ ਉੱਚੇ ਦਰਜ ਆ ਗਿਆ, ਕਿਉਂਕਿ ਬਾਣੀ ਜਦੋਂ ਮੁੱਦੇ ਜੁੜੇ ਹੋਏ ਮਨ ਦੇ ਵਿੱਚੋਂ ਨਿਕਲੇ ਹੋਏ ਬਾਣੀ ਪਰਮੇਸ਼ੁਰ ਦੇ ਬੋਲ ਨੇ ਉਹ ਬੜੇ ਹੋ ਚੱਲਦੇ ਨੇ। ਬਸ ਸਾਡੇ ਲਈ ਇਹੀ ਹੈ ਉਪਦੇਸ਼ ਵੀ ਅਸੀਂ ਮਹਾਰਾਜ ਦੇ ਅੱਗੇ ਆਪਦਾ ਤਨ ਮਨ ਧਨ ਭੇਟਾ ਕਰੀਏ, ਗੁਰੂ ਦੀਆਂ ਬਾਤਾਂ ਸੁਣੀਏ, ਮਨ ਦੇ ਵਿੱਚ ਪ੍ਰੇਮ ਜਾਗੇ, ਪ੍ਰੇਮ ਦੇ ਨਾਲ ਗੁਰੂ ਦਾ ਹੁਕਮ ਮੰਨੀਏ, ਹੁਕਮ ਮੰਨ ਕੇ ਕੀ ਅਸੀਂ ਮਹਾਰਾਜ ਦੇ ਗੁਣ ਗਾਈਏ ਅਤੇ ਆਪਦੇ ਜੀਵਨ ਨੂੰ ਸਫਲਾ ਕਰੀਏ।
ਤੇ ਪਾਰ ਬ੍ਰਹਮੀ ਹੈ ਖੁਸ਼ੀਆਂ ਲਈ ਹੈ ਅਸੀਂ ਬਸ ਇਹ ਜਿਹੜੀ ਸ਼ੁਭ ਕਰਨੀ ਹੈ ਨਾ ਜੀ ਇਹੀ ਜੀਵਨ ਆ ਸਾਨੂੰ ਜੀਵਨ ਦੇ ਮਹਾਰਾਜ ਨੇ ਦੇਖ ਦਿੱਤਾ ਜ਼ਰੂਰੀ ਨਹੀਂ ਸ਼ੁਭ ਕਰਨੀ ਸਾਨੂੰ ਲੈ ਜਾਵੇ ਨਾ ਸ਼ੁਭ ਕਰਨੀ ਦੇ ਨਾਲ ਨਾਲ ਕਿਰਪਾ ਵੀ ਹੈ ਮਹਾਰਾਜ ਦੀ ਮਿਹਰ ਦੀ ਵੀ ਮੰਗੀ ਅਸੀਂ ਕਿਉਂਕਿ ਜੋ ਹੋਣਾ ਉਹ ਪਰਮੇਸ਼ੁਰ ਅਤੇ ਗੁਰਕਿਰਪਾ ਦੇ ਨਾਲ ਹੀ ਹੋਣਾ ਗੁਰਕਿਰਪਾ ਗੁਰੂ ਗਿਆਨ ਹੈ ਉਹ ਸਾਨੂੰ ਦਿੰਦਾ ਪਰ ਜਦੋਂ ਗੁਰੂ ਕਿਰਪਾ ਕਰਦਾ ਗੁਰੂ ਗਿਆਨ ਦੇ ਨਾਲ ਫਿਰ ਪਰਮੇਸ਼ੁਰ ਦੀ ਵੀ ਰਜ਼ਾ ਦੇ ਵਿੱਚ ਬੰਦਾ ਰਹਿੰਦਾ ਅਤੇ ਉਹਦੀਆਂ ਵੀ ਖੁਸ਼ੀਆਂ ਲੈਂਦਾ ਕਿਉਂਕਿ ਪਰਮੇਸ਼ੁਰ ਜਿਹੜੇ ਨਾ ਫਿਰ ਉਹਨੂੰ ਜਿਹੜੇ ਉਹਦੇ ਪਿਆਰ 'ਚ ਰਹਿੰਦੇ ਨੇ ਉੱਥੇ ਵੀ ਉਹਨਾਂ ਦੀ ਫਿਰ ਪ੍ਰਵਾਨਗੀ ਹੈ ਇਹੀ ਅੱਜ ਦੀ ਸਾਡੇ ਲਈ ਵਿਚਾਰ ਹੈ ਤਾਂ ਕਿ ਅਸੀਂ ਚਾਹੁੰਦੇ ਹਾਂ ਮਹਾਰਾਜ ਦਾ ਜਿਹੜਾ ਇਹ ਦਿੱਤਾ ਉਪਦੇਸ਼ ਸਾਡੇ ਜੀਵਨ ਦੇ ਵਿੱਚ ਆਵੇ ਅਸੀਂ ਇੱਕ ਮਾਈ ਕਰੀਏ ਅਤੇ ਮਹਾਰਾਜ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਭੁੱਲਾਂ ਚੁੱਕਾਂ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸ਼ਬਦ ਬੜਾ ਔਖਾ ਸੀ ਇਹ ਕੱਥ ਕਥਾ ਦਾ ਬਹੁਤ ਹੀ ਮੈਂ ਤਾਂ ਤੁੱਛ ਬੁੱਧੀ ਹੈ ਬਹੁਤ ਹੀ ਗਲਤੀਆਂ ਹੋਈਆਂ ਹਨ ਜਾਂ ਹੋਰ ਵਿਚਾਰ ਵੱਖਰੇ ਹੋਣਗੇ ਬਟ ਓਪਨ ਟੂ ਸੰਗਤ ਦੇ ਵਿੱਚੋਂ ਕਿਸੇ ਦੇ ਕੋਈ ਕੁਐਸਚਨ ਹੋਣ ਦੇ ਬਾਅਦ 'ਚ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਵੀ ਹੈਵ ਕਪਲ ਆਫ ਮਿੰਟਸ ਵੀ ਕੈਨ ਆਸਕ ਜੀ ਐਨੀ ਕੁਐਸਚਨਸ ਫਰੋਮ ਐਨੀ ਬੋਡੀ ਫਰੋਮ ਦਾ ਸੰਗਤ ਅੱਜ ਦੀ ਗੁਰਮਤਿ ਵਿਚਾਰ ਦੇ ਉੱਤੇ ਫੀਡਬੈਕ ਜਿਹੜੀ ਅਸੀਂ ਪਹਿਲਾਂ ਮੈਂ ਕੌਮਾਂ ਬੋਲਦਾ ਹੁੰਦਾ ਸੀ ਮੈਨੂੰ ਵਿੱਚ ਸੁਝਾਅ ਆਏ ਵੀ ਤੁਸੀਂ ਬੋਲ ਉਚਾਰਨ ਦੇ ਵਿੱਚ ਨਾ ਕਰੋ ਹੁਣ ਮੈਂ ਪਾਸ ਕਰਦਾ ਆਈ ਡੋਂਟ ਨੋ ਇਫ ਯੂ ਨੋਟਿਸ ਵੀ ਮੈਂ ਚਲੰਤ ਨਹੀਂ ਪੜ੍ਹਦਾ ਮੈਂ ਵਿੱਚ ਰੁਕ ਜਾਂਦਾ ਕਈ ਵਾਰ ਕਿਤੇ ਥੋੜ੍ਹਾ ਜਿਹਾ 10 ਸੈਕਿੰਡ ਦਾ ਪਾਸ ਕਿਤੇ 20 ਸੈਕਿੰਡ ਦਾ ਪਾਸ ਇਸ ਤਰ੍ਹਾਂ ਅਤੇ ਜਾਂ ਤੁਸੀਂ ਹੋਰ ਵੀ ਸਾਨੂੰ ਫੀਡਬੈਕ ਦਿਓ ਵੀ ਅਸੀਂ ਹੋਰ ਵੀ ਇਹ ਜਿਹੜੀ ਗੁਰਬਾਣੀ ਵਿਚਾਰ ਹੈ ਇਹਨੂੰ ਅਸੀਂ ਹੋਰ ਵੀ ਕਿਸ ਤਰ੍ਹਾਂ ਮਨ ਭਾਉਂਦਾ ਇਹਨੂੰ ਅਸੀਂ ਹੋਰ ਵੀ ਸੁਚੱਜਾ ਬਣਾ ਸਕਦੇ ਹਾਂ ਤਾਂ ਕਿ ਜਿਹੜਾ ਸਾਡਾ